डिवाइस दी होगा अस्सलाम वालेकुम जी, की हाल चाल ने सारे दोस्तों के? ठीक ठाक खैर खरीद दे नाल। जिस तरह के सारे दोस्तों नू कल दा स्टेटस दे उत्ते अपडेट किया होया कि तुहानू साद मलिक मुबशर खुक साहब दे ब्रीडर कबूतरा दा शौक करावांगे, ते मुबशर भाई दे कबूतर ने और मुबशर भाई दे कबूतरा दे रख रखा ने एक लोगों नू ऐसा मज़ा दिता। तो मुबशर भाई दस रहे सी कि अज जिहड़ा पिछला इंटरव्यू तुहाडा आया उहनू अज एक साल ते मेरे हाल एक दिन अगे पिछे है, हाँ 5 दिसंबर वाले दिन होया सी, ते अज तुसीं देख लो ते एक यादगिरी सी जिहड़ी उहनां नूं भी नहीं भुली और जिहड़े शायकीन है साडी कबूतर परवरी ते साडे भाई साडे दोस्त उहनां नूं भी नहीं भुली होएगी। ते बड़े आला कबूतर ने और सब तो वड्डी गल इह कि जिन्नियां चैंपियनशिपां जिन्नियां परफॉर्मेंसां और जिन्ने रिकॉर्ड रिजल्ट मुबशर भाई दे कबूतरां दे रहे ने काटी मतलब जड़ा ना किसी होर दोस्त दे हिस्से दे विच इन्नी कामयाबी आई है। और सब तो वड्डी गल बड़े यंग और बड़े एनर्जेटिक और दूसरे लफ्ज़ा दे विच दोस्तां नूं बड़ा समझण वाले। ते जी फैसल भाई तुहाडे मैसेज दा जवाब देना जरा ठहरो। ते उम्मीद है सारे दोस्तों नूं पिछले भी साडा जिहड़ा शौक कराया उहदा भी मज़ा आया होएगा और अज दा जिहड़ा शौक है मैनूं सारी पूरी दुनिया तो मुख्तलिफ जिहड़े साडे चाहण वाले ने प्यार करन वाले दोस्त ने उन्हां सारयां ने फोन कॉल करके पुछया कदों लाइव होना, क्योंकि टाइम मैनशन नहीं किया सी, इसलिए कि जो टाइम मैनशन कर दईए फिर थोड़ा जिहा ट्रैफिक का लाहौर है तुहानूं पता वह कोई अगे पिछे हो जाता टाइम, फिर वह बंदा जिहड़ा उस टाइम तो नहीं पहुँच सकता, इसलिए जिहड़ा ये टाइम का मैनशन नहीं किया सी मैं। ते बहरहाल मुबशर भाई दी छाते सारे दोस्त अहबाब उन्हां दे नाल मौजूद ने सारे दोस्त। देखो मेरी आवाज़ और पिक्चर क्वालिटी ठीक है ताकि असी ट्रांसमिशन जिहड़ी आ उहनूं शुरू करिए। माशाल्लाह 156 वाचिंग व्यूज़ आ गए ने और सारे दोस्तों नूं शेयर कर लो, 200 तक जाएगा तो फिर असी इहनूं शुरू करांगे, 160 हो गए, एक एक दफ़ा इहनूं सारे शेयर कर लो तो असी ट्रांसमिशन नूं शुरू करिए। जफर पट्टी साहब वाह सलाम, मुबीन सुल्तान साहब, इरफान जफर साहब, आतिफ इमरान साहब, माशाल्लाह बड़ा अच्छा माहौल है, बड़ा अच्छा वैदर है और कबूतरां दे लई दिखण लई दिखाण लई बड़ा ज़बरदस्त दिन है। तुहानूं शौक करावांगे अज। मुबशर भाई ने बड़े दिल नाल जिहड़ा ना वो टाइम लिया तो इंशाल्लाह तुहानूं मज़ा आएगा अज कबूतर भी देख के। कबूतर भी बड़े एंटीक जिहड़े ने वो तुहानूं शौक कराउण दा इरादा है, ऐसे कबूतरां दा शौक कराउण दा इरादा जिहड़े कि तुहानूं 100 नहीं हज़ारां छत्तां ते वो शायद है कि कोई एक अद्धा पीस होवे किसे दोस्त को, नहीं तो बहुत अंटीक कबूतर माशाल्लाह बने ने। 171 180 हो गए दोस्त, 200 हो जाने ने फिर इंशाल्लाह असीं शुरू कर देनी ट्रांसमिशन। 185 जी उमर भाई, की हाल ठीक ठाक? शुक्रिया उमर भाई, है साडा छोटा भाई बड़ी मुहब्बत करदा नाल। लाइव हो तुसीं? अच्छा वैरी गुड, उमर भाई भी नाल लाइव ने जी, छोटा भाई है बड़ा पुराना साडा साथी है दोस्त है, वीडियो दिखा रहा सानू। तो बहरहाल 197 हो गए, 160 तो चले सी, 198 हो गए, बस 200 हो जाने ने तो इंशाल्लाह 198 201 जी। दोस्तों तुहानू मुलाकात कराने जी कबूतर परवरी दे विच एक बहुत ही प्यारा नाम जिन्होंने शौक नू अपना जनून समझ के किया जी। बस सामने बिल्कुल ठीक आ जाए, शौक नू जनून समझ के उन्होंने किया और बड़े घट टाइम दे विच उन्होंने कबूतरां दी फिजीक नू कबूतरां दी ब्लड लाइन नू सिलेक्ट करके अपने ग्रिप च कर लिया। 225-230 वाचिंग व्यूज़ हो गए साढ़े नाल, इंशाल्लाह 700-800 तक जाएंगे जिहड़ी उम्मीद है। तो बहरहाल गल्लां आपस दीआं साडीआं चलदीआं रहणगीआं, तो ज़्यादा देर हायल नहीं होवांगा तो गपशप लावांगे मुबशर भाई ना। 258 वाचिंग व्यूज़ हो गए, तो बहुत सारे दोस्त ऐसे होंदे ने, कुछ लोग शौकीन बंदे ऐसे होंदे ने जिहड़े बड़े घट टाइम दे विच बहुत जल्दी आ के अपनी जगह बना लैंदे ने। मैं समझदा मुबशर भाई का भी जिहड़ी शख्सियत है भी उन्हां दे विच इक कि यारी दोस्ती दे विच एक ऐसा नाम है जिहड़ा मतलब सट भी खा लैंदा लेकिन दोस्तां नूं नहीं छड्डदा। ते ऐसे लोग जिहड़े ने वो शौक का दोस्ती का सरमाया होंदे ने।
ਅਤੇ ਤੁਹਾਡੀ ਮੁਲਾਕਾਤ ਕਰਾਉਣਾ। 308 ਵਾਚਿੰਗ ਵਿਊਜ਼ ਹੋ ਗਏ ਨੇ ਮਾਸ਼ਾਅੱਲਾ। ਉਮੀਦ ਹੈ ਮਜ਼ਾ ਆਏਗਾ ਗੱਪਸ਼ੱਪ ਲਾਉਣ ਦਾ। ਅਜ਼ਾਜ਼ ਗੌਰੀ ਸਾਹਿਬ ਔਰ ਜਿਤਨੇ ਵੀ ਦੋਸਤ ਸਾਨੂੰ ਦੇਖ ਰਹੇ ਨੇ ਸਭ ਦਾ ਵਾਲੇਕਮ ਸਲਾਮ, ਸਭ ਦਾ ਬਹੁਤ ਬਹੁਤ ਸ਼ੁਕਰੀਆ। ਬਹੂ ਅਮਜਦ ਸਾਹਿਬ ਮੇਰੇ ਨਾਲ ਨੇ, ਮਜ਼ਰ ਨਿਆਜ਼ੀ ਸਾਹਿਬ ਔਰ ਮੀਆਂ ਫੈਸਲ ਸਾਹਿਬ ਅਤੇ ਮਲਿਕ ਆਸਰ ਸਾਹਿਬ, ਬਹੁਤ ਦੋਸਤ ਨਾਲ ਨੇ। 300+ 319 ਵਾਚਿੰਗ ਵਿਊਜ਼ ਨੇ ਜੀ। ਦੋਸਤੋ ਇੱਕ ਦਫ਼ਾ ਚੱਲਦੇ ਹਾਂ ਜਨਾਬ ਉਸਤਾਦ ਮਲਿਕ ਮੁਬੱਸ਼ਰ ਖੋਖਰ ਸਾਹਿਬ ਦੀ ਤਰਫ। ਅਸਲਾਮ ਵਾਲੇਕਮ ਜੀ। ਵਾਲੇਕਮ ਉਸਤਾਦ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਖੈਰ ਖਰੀਅਤ ਹੈ ਉਸਤਾਦ ਜੀ? ਬੜੇ ਦੋਸਤਾਂ ਨੂੰ ਤੁਹਾਡੇ ਨਾਲ ਮੁਹੱਬਤ ਹੈ, ਬੜੇ ਦੋਸਤਾਂ ਨੂੰ ਤੁਹਾਡੇ ਮਾਸ਼ਾਅੱਲਾ ਕਬੂਤਰਾਂ ਨਾਲ ਵੀ ਮੁਹੱਬਤ ਹੈ। ਅਤੇ ਅੱਜ ਟਾਈਮ ਲਿਆ ਇੱਕ ਦੂਸਰੇ ਕੋਲ, ਦੋਨਾਂ ਕੋਲ ਕਿ ਅਸੀਂ ਸ਼ੌਕ ਕਰਾਈਏ, ਗੱਪਸ਼ੱਪ ਲਾਈਏ। ਅਤੇ ਕੀ ਕਹਿਣਾ ਚਾਹੋਗੇ ਆਪਣੇ ਸ਼ੌਕ ਦੇ ਹਵਾਲੇ ਨਾਲ, ਆਪਣੀ ਪਾਰਟੀ ਦੇ ਹਵਾਲੇ ਨਾਲ, ਆਪਣੇ ਉਸਤਾਦ ਦੇ ਹਵਾਲੇ ਨਾਲ? ਸਭ ਤੋਂ ਪਹਿਲੇ ਤਾਂ ਮੈਂ ਕਹਿਣਾ ਚਾਹਾਂਗਾ, ਜਿਹੜੇ ਦੋਸਤ ਮੇਰੇ ਨਾਲ ਮੁਹੱਬਤ ਕਰਦੇ ਨੇ, ਪਿਆਰ ਕਰਦੇ ਨੇ, ਉਹਨਾਂ ਦਾ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜੀ। ਬਾਕੀ ਸ਼ੌਕ ਤਾਂ ਫਿਰ ਚੱਲਦਾ ਹੀ ਰਹਿੰਦਾ, ਤੁਹਾਨੂੰ ਸ਼ੌਕ ਕਰਾਉਂਦੇ ਹਾਂ ਇਨਸ਼ਾਅੱਲਾ। ਅਤੇ ਕਬੂਤਰਾਂ ਦੇ ਵਿੱਚ ਸਰ, ਜ਼ਾਹਰੀ ਗੱਲ ਹੈ ਕਬੂਤਰ ਜਿਸ ਪਾਰਟੀ ਦੇ ਕਬੂਤਰ ਨੇ ਜਾਂ ਕਬੂਤਰ ਜਿਸ ਉਸਤਾਦ ਦੇ ਕਬੂਤਰ ਨੇ, ਅੱਜ ਰਸਤੇ ਲੈਦਾ ਨੇ, ਲੇਕਿਨ ਕਦੀ ਇਹ ਇੱਕ ਹੀ ਦਰਖਤ ਦੇ ਛਾਵੇਂ ਸਾਰੇ ਬੈਠਦੇ ਸੀ, ਦੋਸਤ ਹੈ ਬਾਪ, ਚੁੱਕੇ ਹੁਣ ਹਰ ਬੰਦਾ ਤੁਹਾਨੂੰ ਪਤਾ ਆਪਣੀ ਬਿਹਤਰੀ ਵਾਲੀ ਸਾਈਡ ਸੋਚ ਰਿਹਾ। ਅਤੇ ਸ਼ੌਕ ਦੇ ਹਵਾਲੇ ਨਾਲ, ਮੀਆਂ ਨਜ਼ੀਰ ਸਾਹਿਬ ਦੇ ਹਵਾਲੇ ਨਾਲ ਤੁਸੀਂ ਕੀ ਕਹਿਣਾ ਚਾਹੋਗੇ? ਕੈਸੇ ਉਸਤਾਦ ਸੀ ਔਰ ਕਿਆ ਕੋਈ ਗੱਲ ਵੀ ਉਹਨਾਂ ਦੀ, ਕੋਈ ਕਿੱਸਾ, ਕੋਈ ਵਾਕਿਆ ਵੀ ਐਸਾ ਸਾਡੇ ਨਾਲ ਸ਼ੇਅਰ ਕਰੋ ਭਾਈ। ਮੀਆਂ ਸਾਹਿਬ ਮਾਸ਼ਾਅੱਲਾ ਲੈਜੈਂਡ ਉਸਤਾਦ ਸੀ ਜੀ, ਉਹਨਾਂ ਦਾ ਕੋਈ ਜ਼ੋਰ ਨਹੀਂ ਫਿਲਹਾਲ ਨਿਕਲਿਆ ਜੀ। ਬਰੀਕ ਦੇ ਲਿਹਾਜ਼ ਨਾਲ ਵੀ, ਮਤਲਬ ਹਰ ਤਰੀਕੇ ਨਾਲ ਨਾ, ਜੋ ਮੀਆਂ ਸਾਹਿਬ ਨੇ ਕਬੂਤਰ ਬਣਾਏ ਸੀ ਨਾ ਜੀ, ਉਹ ਮੇਰੇ ਖਿਆਲ ਸ਼ਾਇਦ ਕੋਈ ਬਣਾਏ ਦੁਬਾਰਾ ਨਾ ਬਣ। ਅੱਛਾ ਬਸ਼ਰ ਭਾਈ, ਸਾਰਿਆਂ ਦੇ ਕੋਲ ਮੁਖਤਲਿਫ ਕਬੂਤਰ ਨੇ, ਕਿਸੇ ਕੋਲ ਜ਼ਿਆਦਾ ਟੈਡੀ ਨੇ, ਕਿਸੇ ਕੋਲ ਜ਼ਿਆਦਾ ਛੱਟਿਆਂ ਵਾਲੇ, ਕਿਸੇ ਕੋਲ ਲਾਲ ਪਰੀ, ਕਿਸੇ ਕੋਲ ਫਲਾਂ, ਸਾਰੇ ਤੁਹਾਡੇ ਕੋਲ ਇੱਕ ਰੰਗ, ਇੱਕ ਕੈਟਾਗਰੀ ਦੇ ਮਖਸੂਸ ਕਬੂਤਰ ਨੇ, ਹਾਂਜੀ, ਇਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਸਿਲੈਕਟ ਕੀਤਾ ਕਿ ਮਤਲਬ ਤੁਸੀਂ ਕਿਸ ਤਰ੍ਹਾਂ ਤੁਹਾਡੇ ਜ਼ਿਹਨ 'ਚ ਆਇਆ ਰੱਖਣੇ ਆ ਅਤੇ ਇਹੀ ਰੱਖਣੇ ਆ? ਜ਼ੈਨ ਭਾਈ, ਇਹ ਕਬੂਤਰ ਜਿਹੜੇ ਮੇਰੇ ਕੋਲ ਨੇ ਨਾ, ਇਹ ਉਹ ਕਬੂਤਰ ਨੇ ਜਿਹੜੇ ਜਿਨ੍ਹਾਂ ਤੋਂ ਅੱਗੋਂ ਲਾਲ ਪਰੀ ਕਬੂਤਰ ਬਣੇ ਸੀ। ਅੱਛਾ, ਠੀਕ ਹੈ। ਮਤਲਬ ਇਹਨਾਂ ਕਬੂਤਰਾਂ 'ਚੋਂ ਮੈਂ ਕੋਈ ਮਾਦੀ ਲੈ ਲਾਂ ਜਾਂ ਨਰ ਲੈ ਲਾਂ, ਇਹਨਾਂ ਨਾਲ ਸਲਾਰਾ ਪਰ ਲਾ ਦਿਆਂ ਤਾਂ ਅੱਗੋਂ ਜਿਹੜੇ ਬੱਚੇ ਨਿਕਲਣਗੇ ਲਾਲ ਪਰੀ ਨਿਕਲਣ। ਅੱਛਾ ਜੀ, ਠੀਕ ਹੈ। ਲੇਕਿਨ ਇਹ ਕਬੂਤਰ ਮੈਂ ਸਿਲੈਕਸ਼ਨ ਦੇ ਨਾਲ ਨਾ, ਮਤਲਬ 3 ਨਰ ਸੀ ਮੇਰੇ ਕੋਲ ਜੀ, ਉਹਨਾਂ ਦੇ ਨਾਲ ਮੈਂ ਇਹ ਸਾਰੀ ਬਰੀਡ ਚਲਾਈ। ਅੱਛਾ। ਔਰ ਮੈਂ ਇਹਨਾਂ ਨੂੰ ਇਹ ਵੇਖਿਆ ਜਿੱਥੇ ਨਮੀਂ ਘੱਟ ਜਾਂਦੀ, 10 ਤੋਂ 12 ਤੇ ਆ ਜਾਂਦੀ ਟੈਂਪਰੇਚਰ, 45 ਤੇ ਚਲਾ ਜਾਂਦਾ ਨਾ, ਉੱਥੇ ਫਿਰ ਇਹ ਕਬੂਤਰ ਉੱਤੋਂ ਨਿਕਲਦੇ ਨੇ, ਬਾਕੀ ਕੋਈ ਕਬੂਤਰ ਆਉਂਦਾ ਹੀ ਨਹੀਂ, ਭਾਵੇਂ ਉੱਥੇ 20 ਨੇ, 30 ਨੇ ਜਾਂ 11, 10-11 ਵੀ ਕਬੂਤਰ ਬਹਿ ਜਾਂਦੇ ਜੀ। ਇਸ ਇਹ ਜਿਹੜਾ ਜਿਹੜਾ ਇਸ ਬਲੱਡ ਦਾ ਕਬੂਤਰ, ਉਹ ਸ਼ਾਮ ਨੂੰ ਬਹਿਗਾ, 12-13 ਘੰਟੇ ਉੱਡ ਕੇ ਬਹਿਗਾ। ਅੱਛਾ ਸਰ, ਮੈਂ ਇੱਕ ਗੱਲ ਹੋਰ ਕਰਦਾ, ਦੇਖੋ ਕੋਈ ਵੀ ਰਿਸ਼ਤੇਦਾਰੀ ਹੈ, ਬੇਸ਼ੱਕ ਉਹ ਇਨਸਾਨਾਂ ਦੇ ਵਿੱਚ ਹੈ, ਬੇਸ਼ੱਕ ਜਾਨਵਰਾਂ 'ਚ, ਪਰਿੰਦਿਆਂ, ਜਦੋਂ ਆਪਸ 'ਚ ਲੱਗੀ ਜਾਂਦੇ ਨੇ ਉਹਨਾਂ ਦੇ ਵਿੱਚ ਸਾਰੀ ਗੱਲ ਕਮਜ਼ੋਰੀਆਂ ਵੀ ਆਉਂਦੀਆਂ ਨੇ। ਪਹਿਲੇ ਮੀਆਂ ਸਾਹਿਬ ਨੇ ਬਣਾਏ ਨੇ, ਫਿਰ ਫਿਰ ਤੁਸੀਂ ਜਿੱਥੋਂ ਲਏ ਨੇ ਉਹਨਾਂ ਨੇ ਬਣਾਏ ਨੇ, ਹੁਣ ਅੱਗੇ ਤੁਸੀਂ ਬਣਾ ਰਹੇ ਹੋ ਔਰ ਤੁਸੀਂ ਕਹਿੰਦੇ ਹੋ ਕਿ ਮੈਂ ਇਹਨਾਂ ਦੇ ਵਿੱਚ ਬਾਹਰ ਦਾ ਪਰ ਨਹੀਂ ਸ਼ਾਮਿਲ ਕਰਦਾ, ਅਤੇ ਇਹ ਕਿਸ ਤਰ੍ਹਾਂ ਹਿਸਾਬੀ ਤੌਰ ਦੇ ਉੱਤੇ ਇੰਨੇ ਫਿਜ਼ੀਕ ਵਾਈਜ਼ ਇੰਨੇ ਪਰਫੈਕਟ ਨਿਕਲ ਰਹੇ ਨੇ, ਜਾਂ ਕੀ ਤੁਹਾਡਾ ਤਰੀਕਾਕਾਰ ਹੈ ਬਰੀਡਿੰਗ ਦਾ ਜਿਹਨੂੰ ਤੁਸੀਂ ਲੈ ਕੇ ਅੱਗੇ ਚੱਲਦੇ ਹੋ ਔਰ ਰਿਜ਼ਲਟ ਅੱਛਾ ਆ ਰਿਹਾ? ਜ਼ੈਨ ਭਾਈ, ਗੱਲ ਇਵੇਂ, ਕਿਉਂਕਿ ਮੇਰੇ ਕੋਲ ਕਾਫੀ ਦੇਰ ਤੋਂ ਨੇ, ਮੈਂ ਇਹਨਾਂ ਦੀ ਮਤਲਬ ਸਮਝ ਗਿਆ ਮੈਂ ਇਹਨਾਂ ਨੂੰ, ਕਿ ਇਹਨਾਂ ਨੂੰ ਕਿੱਥੇ ਕੀ ਕਰਨਾ ਹੈ ਅਤੇ ਖਰਾਬ। ਦੱਸੋ ਨਾ ਕੀ ਕਰਨਾ, ਥੋੜ੍ਹਾ ਜਿਹਾ ਦੱਸ ਦਿਓ। ਮਤਲਬ ਬਲੱਡ ਲਾਈਨ ਮੈਂ ਇਸ ਤਰ੍ਹਾਂ ਲਾਏ ਨੇ, ਵੱਡੇ ਕਬੂਤਰ ਦੀ ਅਗਰ ਪੱਠੀ ਹੈ ਨਾ ਜੀ, ਮੈਂ ਇਹਨਾਂ ਨੂੰ ਅੱਗੇ ਲੰਮਾ ਨਹੀਂ ਲੈ ਕੇ ਗਿਆ, ਜਿੱਥੇ ਕਬੂਤਰ ਖਰਾਬ ਹੁੰਦੇ ਉੱਥੇ ਤੀਕਰ ਲੈ ਕੇ ਨਹੀਂ ਗਿਆ। ਅੱਛਾ, ਉਹਦੀ ਪੱਠੀ ਨਿਕਲੀ, ਇਹ ਦੂਸਰੇ ਕਬੂਤਰ ਦਾ ਪੱਠਾ ਨਿਕਲਿਆ, ਇੰਜ ਨਹੀਂ ਮੈਂ ਲਾਇਆ, ਉਹਨਾਂ ਦੇ ਪੱਠੀ ਪੱਠੇ ਵਾਪਸ ਫਿਰ ਮੈਂ ਵੱਡਿਆਂ ਨਾਲ ਲਾਈ ਗਿਆ, ਪਹਿਲੇ ਹੱਥ 'ਚ ਹੀ ਰੱਖੇ, ਅੱਗੇ ਮੈਂ ਜਾਣ ਹੀ ਨਹੀਂ ਦਿੱਤੇ। ਕਬੂਤਰ ਖਰਾਬ ਵੀ ਜੇ ਜਾਂਦੇ ਨੇ, ਜਦੋਂ ਤੁਸੀਂ ਦੂਸਰੀ ਤੀਸਰੀ ਜਗ੍ਹਾ 'ਤੇ ਪੱਠੀਆਂ ਪੱਠੇ ਭੈਣਾਂ ਭਰਾ ਕਜ਼ਨ ਲਾਓਗੇ ਨਾ ਜੀ, ਉਦੋਂ ਖਰਾਬ ਹੋਣਗੇ। ਠੀਕ। ਅੱਛਾ, ਦੂਜੇ ਨੰਬਰ ਦੇ ਉੱਤੇ ਇੱਕ ਕਨਸੈਪਟ ਹੈਗਾ, ਲਾਲ ਅੱਖਾਂ ਵਾਲੇ ਕਬੂਤਰ ਪਾਗਲ ਨੇ, ਲਾਲ ਅੱਖਾਂ ਵਾਲੇ ਕਬੂਤਰ ਜ਼ਾਇਆ ਜ਼ਿਆਦਾ ਹੁੰਦੇ ਨੇ, ਲਾਲ ਅੱਖਾਂ ਵਾਲੇ ਕਬੂਤਰ ਉੱਤੋਂ ਨਹੀਂ ਆਉਂਦੇ, ਅਤੇ ਤੁਹਾਡੇ ਕੋਲ ਵੀ ਤਾਂ ਸਾਰੇ ਬੇਸਿਕ ਅਤੇ ਲਾਲ ਅੱਖਾਂ ਦੀ ਜਾ ਕੇ ਤੁਹਾਡੇ ਕੋਲ, ਅਤੇ ਤੁਹਾਡੇ ਕੋਲ ਕਿੰਨੇ ਤੁਸੀਂ ਕਬੂਤਰ ਪੁੱਟਦੇ ਹੋ ਅਤੇ ਬਾਜ਼ੀ ਖੇਡਦੇ ਹੋ, ਕੀ ਤੁਹਾਡਾ ਤਰੀਕਾਕਾਰ? ਜ਼ੈਨ ਭਾਈ, ਦੂਸਰੇ ਕਬੂਤਰ ਤੁਸੀਂ 100 ਪੱਟ ਲਵੋ, ਇਹ ਤੁਸੀਂ 25 ਪੱਟ ਲਵੋ, ਦੇਖ ਬਰਾਬਰ। ਉਹ ਠੀਕ ਹੈ, ਤੁਸੀਂ ਮਤਲਬ ਕਿਸ ਤਰ੍ਹਾਂ ਇਹਨਾਂ ਨੂੰ, ਇਹਨਾਂ ਦੇ ਵਿੱਚ ਇਹ ਲਾਲ ਅੱਖਾਂ ਵਾਲੇ ਨਾ, ਇਹਨਾਂ ਦੀ ਬੇਸ ਨਾ, ਇਹਨਾਂ ਦੀ ਤੁਸੀਂ ਬੇਸ ਚੈੱਕ ਕਰੋ ਜੀ, ਠੀਕ ਹੈ ਜੀ, ਇਹ ਉਹ ਪਾਗਲ ਅੱਖਾਂ ਨਹੀਂ ਹੈਗੀਆਂ ਜਿਹੜੀਆਂ ਖੂਨ ਡੋਲਦਾ ਹੋਵੇ ਅਤੇ ਅੱਗੇ ਕਬੂਤਰ ਨੂੰ ਨਜ਼ਰ ਕੋਈ ਨਾ ਆਵੇ, ਠੀਕ, ਇਹ ਸਮਝਦਾਰ ਕਬੂਤਰ ਨੇ, ਬੰਦੇ ਜਿੰਨੀ ਅਕਲ ਰੱਖਦੇ ਨੇ ਜੀ, ਜਦੋਂ ਕਦੇ ਕਿਤੇ ਇਹਨਾਂ ਨੂੰ ਕੋਈ ਪੀ ਪੈ ਜਾਂਦੀ ਨਾ, ਬੜਾ ਕੋਈ ਗਲਤ ਮੌਸਮ ਹੋ ਜਾਂਦਾ ਅਤੇ ਪੈਦਲ ਵੀ ਘਰ ਆ ਜਾਂਦੇ ਨੇ। ਕਿਆ ਬਾਤ, ਇਹਨਾਂ 'ਚ ਰਾਤ ਨੂੰ ਬਹਿਣ ਦੀ ਬੜੀ ਕਪੈਸਿਟੀ ਹੈ, ਲੋਕ ਕਹਿੰਦੇ ਨਾ ਸਿਆਲਕੋਟੀਆਂ 'ਚ ਬੜੀ ਅਕਲ ਹੈ, ਮੈਂ ਸਮਝਦਾ ਰਾਤ ਨੂੰ ਬਹਿਣ ਦੇ ਇਹਨਾਂ ਤੋਂ ਜ਼ਿਆਦਾ ਅਕਲ ਹੀ ਨਹੀਂ ਕਿਸੇ ਚੀਜ਼।
ਮਾਸ਼ਾਅੱਲਾ ਮਾਸ਼ਾਅੱਲਾ। ਮੈਂ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲੇ ਕਿਹਾ ਸੀ 700 ਬੰਦਾ ਹੋਏਗਾ ਅਤੇ 600 ਨੂੰ ਹੱਥ ਲੱਗ ਗਿਆ ਅਤੇ 500-600 ਬੰਦਾ ਇਸ ਟਾਈਮ ਸਾਡੇ ਨਾਲ ਜਿਹੜਾ ਲਾਈਵ ਖੜ੍ਹਾ ਮਾਸ਼ਾਅੱਲਾ। ਅਤੇ ਥੋੜ੍ਹੀਆਂ ਜਿਹੀਆਂ ਗੱਲਾਂ ਉਹ ਵੀ ਕਰੀਏ ਜਿਹੜੇ ਦੇਖਣ ਸੁਣਨ ਵਾਲਿਆਂ ਨੂੰ ਮਜ਼ਾ ਆ ਰਿਹਾ ਅਤੇ ਲੋਕ ਜ਼ਾਹਰੀ ਗੱਲ ਕਿਸੇ ਨੂੰ ਕੁਛ ਸਿੱਖਣ ਨੂੰ ਮਿਲੇ, ਕਿਸੇ ਨੂੰ ਕੋਈ ਇਜ਼ਾਫਾ ਹੋਏਗਾ ਅਤੇ ਲੋਕ ਜਿਹੜੇ ਨੇ ਉਹ ਸਾਡੇ ਵੱਲ ਤਵੱਜੋ ਕਰਨਗੇ। ਬਾਕੀ ਆਪਣੇ ਕਬੂਤਰ ਤਾਂ ਸਾਰਿਆਂ ਦੇ ਚੰਗੇ ਨੇ, ਕੋਈ ਵੀ ਜਿਹੜਾ ਦਾਣਾ ਪਾ ਰਿਹਾ ਬੰਦਾ ਉਹ ਹਰ ਬੰਦੇ ਦੇ ਚੰਗੇ, ਜਿਹਦੇ ਸ਼ਾਮ ਬੈਂਡ ਹਨ ਚੰਗੇ ਤੇ ਬੈਂਡ ਹੈ, ਚੰਗੇ ਤੇ ਬਹਿ ਰਹੇ ਨੇ। ਅਤੇ ਦੂਸਰੇ ਨੰਬਰ ਦੇ ਉੱਤੇ ਸਰ ਤੁਸੀਂ ਜੋੜਾ ਲਾਉਂਦੇ ਹੋ, 616 ਵਾਚਿੰਗ ਵਿਊਜ਼ ਨੇ ਇਸ ਟਾਈਮ ਸਾਡੇ ਨਾਲ, ਤੁਸੀਂ ਜੋੜਾ ਲਗਾਉਂਦੇ ਹੋ? ਹਾਂਜੀ, ਜੋੜਾ ਲਾ ਲਿਆ ਮਤਲਬ ਤੁਹਾਡੀ ਅਗਲੀ ਪਿਛਲੀ ਝੋਲੀ ਦਾ ਉਹ ਨਿਕਲਿਆ ਹੋਇਆ। ਵਾਪਸੀ ਦੀ ਕੀ ਰੇਸ਼ੋ ਹੈ? ਜਾਰਾ ਮੈਨੂੰ ਦੱਸ ਰਿਹਾ ਸੀ ਅਸੀਂ ਪਤਾ ਨਹੀਂ ਕਿੰਨੇ ਕਬੂਤਰ ਪੁੱਟ ਕੇ ਜੇਠ ਦੀ ਬਾਜ਼ੀ ਖੇਡੀ ਦੀ, ਕੁਝ ਦੱਸੋ ਨਾ ਕਿੰਨੇ ਕਬੂਤਰ ਪੁੱਟਦੇ ਹੋ ਭਾਜੀ? 35 ਕਬੂਤਰਾਂ ਨਾਲ ਅਸੀਂ ਵਿਸਾਖ ਵੀ ਡਾਇਆ, ਜੇਠ ਵੀ ਡਾਇਆ, ਫਿਰ ਵੀ ਸਾਡੇ ਕੋਲ ਬਚ ਗਿਆ। ਅੱਛਾ ਜੀ, ਠੀਕ ਹੈ। ਮੌਸਮ ਦੀ ਖਰਾਬੀ ਵੀ ਹੋਈ ਨੇ, ਕਿਸੇ ਵੇਲੇ ਕਬੂਤਰ ਜ਼ਾਇਆ ਹੁੰਦਾ, ਅਗਲੇ ਦਿਨ ਵਾਪਸ ਆ ਜਾਂਦੇ ਨੇ। ਵਾਪਸ ਆ ਜਾਂਦੇ, ਠੀਕ। ਇਹਨਾਂ ਦੇ ਜ਼ਾਇਆ ਹੋਣ ਅਸੀਂ 150 ਬੱਚਾ ਛੱਡਿਆ ਸੀ। ਅੱਛਾ ਜੀ, 150 ਦੇ ਵਿੱਚ ਮੇਰੇ ਖਿਆਲ 'ਚ ਸਾਡੇ ਕੋਲ 7-8 ਬੱਚੇ ਜ਼ਾਇਆ ਹੋਏ ਨੇ, ਸਾਰੇ ਸਾਡੇ ਰਾਤ ਦੇ ਲੱਗ ਗਏ। ਅੱਛਾ ਅੱਛਾ, ਦੂਜੇ ਨੰਬਰ 'ਤੇ ਇੱਕ ਥੋੜ੍ਹਾ ਜਿਹਾ ਬਰੀਕ ਸਵਾਲ ਹੈ, ਅਕਸਰ ਦੋਸਤ ਨਹੀਂ ਵੀ ਦੱਸਦੇ, ਮਤਲਬ ਕਿ ਤੁਸੀਂ ਕਬੂਤਰ ਦੀ ਜਿਹੜੀ ਫਿਜ਼ੀਕ ਪਸੰਦ ਕਰਦੇ ਹੋ, ਹਾਂਜੀ, ਤੁਹਾਡੇ ਗਈ ਛੱਤ ਦੇ ਉੱਤੇ ਤਾਂ ਮੈਂ ਕੋਈ 6 ਉਂਗਲਾਂ ਹੱਡੀ ਵਾਲਾ ਕਬੂਤਰ ਹੀ ਨਹੀਂ ਦੇਖਿਆ, ਅਤੇ ਕੋਈ 6-5 ਉਂਗਲਾਂ ਹੱਡੀ ਵਾਲੀ ਕਬੂਤਰ ਹੀ ਨਹੀਂ ਦੇਖੀ, ਕੋਈ ਖੁਸ਼ਕ ਸਖਤ ਕਬੂਤਰ ਨਹੀਂ ਦੇਖਿਆ। ਤੁਸੀਂ ਪਰੇਲ ਕਬੂਤਰ ਪਸੰਦ ਕਰਦੇ ਹੋ, ਮੀਡੀਅਮ ਸਾਈਜ਼ ਪਸੰਦ ਕਰਦੇ ਹੋ, ਇਹਦੀ ਕੀ ਵਜ੍ਹਾ, ਕਿਉਂ ਪਸੰਦ ਕਰਦੇ ਹੋ, ਕੀ ਫਰਕ ਹੈ ਦੂਜਿਆਂ 'ਤੇ ਇਹਨਾਂ 'ਚ? ਦੂਜਿਆਂ 'ਚ ਇਹਨਾਂ 'ਚ ਫਰਕ ਜੈਨ ਭਾਈ ਇਹ ਵੇ ਕਿ ਟੈਂਪਰੇਚਰ ਨਾ ਹੋਵੇ ਹਰ ਕਬੂਤਰ ਚੱਲ ਜਾਂਦਾ। ਜਦੋਂ ਟੈਂਪਰੇਚਰ ਆਉਂਦਾ ਨਾ ਉਦੋਂ ਇਹ ਇਸੇ ਸਾਈਜ਼ ਦਾ ਕਬੂਤਰ ਚੱਲਦਾ, ਪਰਾਂ ਵਾਲਾ ਕਬੂਤਰ ਚੱਲੇਗਾ, ਹੱਡੀ ਨੇ ਕੋਈ ਨਹੀਂ ਉੱਡਣਾ ਹੁੰਦਾ, ਮੀਡੀਅਮ ਸਾਈਜ਼ ਹੋਵੇ ਕਬੂਤਰ ਦਾ, ਇੰਨਾ ਕੁ ਕਬੂਤਰ ਹੋਵੇ ਅਤੇ ਉਹ ਹੀ ਉੱਡੇਗਾ। ਜਿਹੜੇ ਕਬੂਤਰ ਨੇ ਲੰਮੀ ਪਰਵਾਜ਼ ਕਰਨੀ ਨਾ ਜੀ, ਉਹ ਮੀਡੀਅਮ ਸਾਈਜ਼ ਕਬੂਤਰ ਉੱਡੇਗਾ, ਵੱਡੀ ਹੱਡੀ ਦਾ ਕਬੂਤਰ ਨਹੀਂ ਉੱਡੇਗਾ, ਵੱਡੀ ਹੱਡੀ ਦਾ ਕਬੂਤਰ। ਮੇਰੇ ਛੱਤ 'ਤੇ ਕਬੂਤਰ ਛੋਟੀ ਬਗਲ ਦੇ, ਛੋਟੀ ਹੱਡੀ ਦੇ ਕਬੂਤਰ 12-12 ਘੰਟੇ ਦੇ ਗਰਮੀ ਦੇ ਪਰਵਾਜ਼ ਹੋਏ, ਵੇਖੇ ਨਾ ਕਈ ਦਫ਼ਾ ਉੱਡਣ ਵਾਲੇ ਕਬੂਤਰ ਛੋਟੇ ਛੋਟੇ ਕਬੂਤਰ ਨੇ, ਛੋਟੇ ਛੋਟੇ ਕਬੂਤਰ ਨੇ, ਬਿਲਕੁਲ ਪਰੇਲ ਕਬੂਤਰ ਨੇ, ਬਿਲਕੁਲ ਨੋਰਮਲ ਕਬੂਤਰ ਨੇ। ਅਤੇ ਇਹਨਾਂ ਦੇ ਵਿੱਚ ਤੁਸੀਂ ਮੁਖਤਲਿਫ 700 ਬੰਦਾ ਪੂਰਾ ਹੋ ਗਿਆ, 703 ਵਾਚਿੰਗ ਵਿਊਜ਼ ਨੇ ਇਸ ਟਾਈਮ ਸਾਡੇ ਨਾਲ, 707 ਹੋ ਗਏ। ਤੁਸੀਂ ਆਪਣੇ ਕਬੂਤਰਾਂ ਦੇ ਵਿੱਚ ਮਤਲਬ ਜਿਹੜਾ ਮਰਕਬ ਜਿਹਾ ਤਿਆਰ ਕੀਤਾ ਹੋਇਆ, ਜਿਹੜਾ ਅੱਗੇ ਪਿੱਛੇ ਲਾ ਕੇ ਉੱਤੇ ਥੱਲੇ ਕਰਕੇ, ਅਤੇ ਮਤਲਬ ਤੁਸੀਂ ਇਹ ਸਮਝਦੇ ਹੋ ਕਿ ਇਹਨਾਂ ਦੇ ਵਿੱਚ ਕਿਸੇ ਹੋਰ ਦੇ ਪਰਦੇ ਵੀ ਪੈਣ ਦੀ ਗੁੰਜਾਇਸ਼ ਹੈ, ਜਾਂ ਮਤਲਬ ਇਹ ਕੰਪਲੀਟ ਨੇ, ਇੱਥੇ ਕੰਮ ਕਰਦੇ ਨੇ? ਇਹ ਕੰਪਲੀਟ ਨੇ, ਇਹ ਅਸਲੀ ਹਾਲਤ ਦੇ ਵਿੱਚ ਵੀ ਉੱਡਦੇ ਨੇ। ਜੈਨ ਭਾਈ ਇਹ ਉਹ ਕਬੂਤਰ ਨੇ, ਬੰਦੇ ਕਹਿੰਦੇ ਨੇ ਇਲਾਕਾਈ ਕਬੂਤਰ ਹੁੰਦੇ ਨੇ, ਹਾਂਜੀ, ਇਹ ਮੇਰੇ ਉਹ ਕਬੂਤਰ ਤਿਆਰ ਹੋਏ ਨੇ, ਅੱਲਾਹ ਤਾਲਾ ਦੀ ਮਰਜ਼ੀ, ਅੱਲਾਹ ਤਾਲਾ ਨੇ ਤਿਆਰ ਕਰਵਾ ਦਿੱਤੇ ਨੇ, ਮੈਂ ਇਸ ਕਾਬਲ ਨਹੀਂ ਸੀ ਹੈਗਾ ਜੀ, ਠੀਕ ਹੈ। ਇਹ ਉਹ ਕਬੂਤਰ ਤਿਆਰ ਨੇ ਹਰ ਇਲਾਕੇ 'ਚ ਕੰਮ ਕਰਨਗੇ, ਹਰ ਇਲਾਕੇ 'ਚ ਕੰਮ ਕਰਨਗੇ। ਬਾਕੀ ਕਬੂਤਰ ਨੇ ਇਲਾਕਾ ਵਾਈਜ਼ ਉੱਡਦੇ ਨੇ, ਇਹ ਹਰ ਇਲਾਕੇ, ਜਿਹੜੇ ਇਲਾਕੇ 'ਚ ਕਹਿੰਦੇ ਨੇ ਕਿ ਕਬੂਤਰ ਨਹੀਂ ਉੱਡ ਸਕਦੇ, ਉਹਨਾਂ ਨੂੰ ਉੱਥੇ ਛੱਡਦੇ, ਬਹਿਣਗੇ ਵੀ ਔਰ ਕੰਮ ਵੀ ਪੂਰਾ ਕਰਨਗੇ। ਅੱਛਾ ਮੁਬਸ਼ਰ ਭਾਈ, ਜਿਹੜਾ ਤੁਸੀਂ ਆਪਣੇ ਚੰਗੇ ਜੋੜੇ ਦਾ ਬੱਚਾ ਛੱਡਦੇ ਹੋ, ਹਾਂਜੀ, ਪਹਿਲੇ ਦਿਨ ਤੁਸੀਂ ਬੰਨਿਆ, ਛੱਡਿਆ, ਖੋਲਿਆ, ਹਾਂਜੀ, ਅਤੇ ਜ਼ਾਹਰੀ ਗੱਲ ਉਹਨਾਂ ਦੀਆਂ ਕੋਈ ਅਦਾਵਾਂ, ਕੋਈ ਚੀਜ਼ਾਂ ਤੁਹਾਡੇ ਜ਼ਿਹਨ 'ਚ ਤਾਂ ਹੋਣਗੀਆਂ ਨਾ, ਕਿਹਾ ਇਹਨੇ ਉੱਠ ਕੇ ਥੱਲੇ ਨਹੀਂ ਰਹਿਣਾ, ਇਹਨੂੰ ਖੋਲਿਆ, ਇਹਨੇ ਸਮਾਨ ਜਾਣਾ, ਇਹਨੇ ਲੰਬਾ ਜਾਣਾ, ਯੇ ਵੋ ਸਾਰਾ। ਜਿਹੜਾ ਅੱਛਾ ਬੱਚਾ ਜਿਹੜਾ ਤੁਸੀਂ ਸਮਝਦੇ ਹੋ, ਜੋੜਾ ਬੜਾ ਜ਼ਬਰਦਸਤ ਲੱਗ ਗਿਆ, ਪਰਫਾਰਮੈਂਸ ਤਾਂ ਪੂਰਾ ਲੱਗ ਗਿਆ, ਉਹਦੀ ਤੁਸੀਂ ਕੀ ਸਮਝਦੇ ਹੋ, ਪਹਿਲੇ ਦਿਨ ਦੀ, ਦੂਜੇ ਦਿਨ ਦੀ, ਦਸਵੇਂ ਦਿਨ ਦੀ, ਮਹੀਨੇ 'ਚ ਬੱਚੇ ਦੀ, ਕਲੀਆਂ 'ਚ ਕੀ ਪਰਵਾਜ਼ ਤੁਸੀਂ ਗਿਣਦੇ ਹੋ, ਜਿਹੜਾ ਤੁਸੀਂ ਕਹਿੰਦੇ ਹੋ ਤਸੱਲੀਬਖ ਜੋੜਾ ਲੱਗਾ? ਜੈਨ ਭਾਈ ਤਸੱਲੀਬਖ ਕਬੂਤਰ ਉਡਾ ਉਡਾ ਕੇ ਵੈਸੇ ਇੰਨਾ ਕੁ ਪ੍ਰੈਕਟੀਕਲ ਹੋ ਗਿਆ ਕਿ ਬੱਚਾ ਐਡਾ ਕੁ ਹੋਵੇ ਪਤਾ ਚੱਲ ਜਾਂਦਾ ਮੋਰਲ, ਤਾਂ ਸਾਨੂੰ ਦੱਸੋ ਨਾ ਕਿੱਦਾਂ ਪਤਾ ਲੱਗਦਾ? ਹੁਣ ਦੇਖੋ ਨਾ, ਕਬੂਤਰਾਂ ਦੀ ਬਲੱਡ ਲਾਈਨ ਨੇ, ਮੈਂ ਉਡਾਉਂਦਾ ਵਾਂ, ਮੈਨੂੰ ਪਤਾ ਹੈ ਜੀ ਕਿ ਇਹਨੇ ਬਾਜ਼ੀ 'ਚ ਆਉਣਾ, ਇਹਨੇ ਨਹੀਂ ਆਉਣਾ ਜੀ, ਮਤਲਬ ਪ੍ਰੈਕਟੀਕਲ ਦੀ ਤੁਹਾਨੂੰ ਮੈਂ ਗੱਲ ਦੱਸਣਾ ਵਾਂ, ਦੋਨਾਂ ਦਾ ਚੱਲੇਗਾ। ਹਾਂਜੀ, ਇੱਕ ਕਬੂਤਰ ਸਾਡੇ ਕੋਲ ਛੱਤ 'ਤੇ ਉੱਡਦਾ ਸੀ, ਵਿਸਾਖ ਪੂਰਾ ਮਹੀਨਾ ਉੱਡਿਆ ਜੀ, ਪੂਰਾ ਮਹੀਨਾ ਉੱਡਿਆ, ਅਤੇ ਸ਼ਾਮ ਨੂੰ ਬਹਿ ਰਿਹਾ ਡੇਲੀ, ਹਰ ਫੜਕ ਹੁੰਦੀ 4 ਵਜੇ ਤੋਂ ਪਾਰ ਦੀ, 5 ਵਜੇ ਤੋਂ ਪਾਰ ਦੀ ਜੀ। ਜਦੋਂ ਉਹਦੀ ਸਾਂਭਣ ਦੀ ਵਾਰੀ ਆਉਂਦੀ ਸੀ, ਮੈਂ ਉਹਨੂੰ ਨਹੀਂ ਸਾਂਭਦਾ, ਮੈਂ ਜਾਰੇ ਨੂੰ ਕਿਹਾ ਯਾਰ ਜਾਰੇ ਝੂਠ ਹੈਗੀ ਇਹਨੂੰ ਰਹਿਣ ਦੇ, ਕਹਿੰਦਾ ਉਸਤਾਦ ਜੀ ਰੋਜ਼ ਸ਼ਾਮ ਨੂੰ ਬਹਿੰਦਾ, ਮੈਂ ਕਿਹਾ ਯਾਰ ਇਹ ਬਾਜ਼ੀ ਵਾਲਾ ਨਹੀਂ ਹੈਗਾ। ਅੱਛਾ, ਕਹਿੰਦਾ ਨਹੀਂ ਹੈਗਾ, ਹੈਗਾ ਵਿਸਾਖ ਦੇ ਆਖਰੀ ਇਤਵਾਰ 'ਚ ਇਹਨੇ ਨਾ ਮੇਰੇ ਕੋਲੋਂ ਕਬੂਤਰ ਪਵਾ ਦਿੱਤਾ ਜੀ, ਮੈਂ ਕਿਹਾ ਜਾਰੇ ਨਹਾਉਣਾ ਕੋਈ ਨਹੀਂ, ਖੱਲੀ ਬੱਲੀ ਕਰੋ, ਇਹ ਬਾਜ਼ੀ ਵਾਲਾ ਕਬੂਤਰ ਨਹੀਂ ਹੈਗਾ। ਠੀਕ ਹੈ, ਕਹਿੰਦਾ ਉਸਤਾਦ ਜੀ ਸ਼ਾਮ ਨੂੰ ਬਹਿ ਰਿਹਾ, ਮੈਂ ਕਿਹਾ ਬੇਸ਼ੱਕ ਬਹਿ ਰਿਹਾ। ਠੀਕ ਹੈ, ਬਾਜ਼ੀ ਮੋਹਰ ਲੱਗ ਗਈ, ਸਵੇਰੇ ਉੱਠ ਕੇ ਕਬੂਤਰ ਬੰਦ ਗਏ ਨੇ, 5 ਬਹਿ ਗਏ ਨੇ, 6ਵਾਂ ਉੱਤੋਂ ਨਿਕਲਿਆ, 2 ਉੱਤੇ ਰਹਿ ਗਿਆ ਸੀ, 6ਵਾਂ ਨਿਕਲਿਆ, ਮੈਨੂੰ ਕਿਹਾ ਉਹ ਕਬੂਤਰ ਨਹੀਂ ਹੈਗਾ, 6ਵਾਂ ਕਬੂਤਰ ਸਾਡਾ ਬਹਿ ਗਿਆ, ਕਬੂਤਰ ਆਖਰੀ 7ਵਾਂ ਉੱਤੇ ਰਹਿ ਗਿਆ, ਮੈਂ ਮੁਨਸਬ ਉਠਾ ਦਿੱਤਾ, ਮੈਂ ਕਿਹਾ ਆਪਣਾ ਕਬੂਤਰ ਨਹੀਂ ਆਉਣਾ, ਠੀਕ ਹੈ, ਕਿਉਂਕਿ ਉਹ ਬਾਜ਼ੀ ਵਾਲਾ ਹੈ ਹੀ ਨਹੀਂ ਸੀ। ਅੱਛਾ, ਠੀਕ ਹੈ, ਮੋਰ ਖਾਣ ਵਾਲਾ ਕਬੂਤਰ ਨਹੀਂ ਸੀ ਹੈਗਾ, ਚਲਾ ਗਿਆ, ਨਹੀਂ ਆਇਆ।
सिर्फ ये तजर्बा हो जाता बंदे नूं, कोई भी बंदा, मेरी गल नहीं है, जिहड़ा बंदा प्रैक्टिकल करेगा उन्हूं पता चल जाएगा। जिहड़े तुसीं मेरे अगे सवाल किया बच्चे वाला, हाँ जी, कलियां दे विच बंद कली का बच्चा ना मेरे कोल, इत्थे मैं तुहानूं दस दिंदा 2018 की गल, मैं एक जोड़ा लाया छाते बह के, इन्हों क्या क्या जोड़ा इस तरह का है कि जोड़ा बच्चा निकलेगा मोर वाला होएगा और जाया भी नहीं होएगा। अच्छा जी, जोड़ा लाया बच्चा निकलिया, मतलब सारे दोस्तों ने खुआई सी निकले देखिए सी, बच्चा निकलिया छोटा, एक बच्चा निकलिया तो बच्चा मर गया, दूसरी झोली का बच्चा एक पलिया, दसवीं कन्नी कच्ची मैं छाते लै गया। अच्छा जी, छाते लै गया, उत्थे जाके दो चार दिन बन के टांकियां टूंके माड़ा मोटा गेड़े मरवा के मैं सोटी लाई, थोड़ा उच्चा होया टावर को इधर नूं चला गया। अच्छा जी, इंज फिरदा फिरदा ना कोने को अद्धा घंटा लाया तो वापस छाते आ, उन्हें मैं खोल दिता, दो फिरता मारियां के तीन, तो अगों बाजी सिक्कियां वाला प्यारा सी चेतर का, ठीक है, उन इक्कियां वाले प्यारे ज खुराके नहीं लगा, कोई चक्कर नहीं, कोई उन्हें पी नहीं पई, उन्हें मोहर लुआती कि बाजी च इंशाला तला बच्चा शाम को बहेगा। अपना प्रैक्टिकल सिर्फ पक्का करने वास्ते कि मैं जो सोचा वो है कि नहीं है, मोर लुआ दी 4:30 भी बाजी च बच्चा बैठा माशाल्लाह। अच्छा, बच्चा तो बह गया, हूँ तुम जोड़ा लाने लगे की चीज़ा देखिया, 2800 तो उत्ते बंदा 838 बंदे ने, मादी ते आओ पहले, मादी तो शुरू करना चाहिए कि तुसी मादी ते जिस्म ते आओ पहले, जिस्म तुसी की देखिया, जेन्युइन गल्लां करनियां ने, ए सारी दुनिया दा रिकॉर्ड भाई, जेन्युइन गल्लां करांगा, ठीक, ए 900 तो उत्ते 2000 दे कोल कोल बंदा जाना, रिक्वेस्ट छोटी सी, लोग बार बार कह रहे हैं उर्दू में बात कर, जमीन चंगी होवे ना, जमीन चंगी होवे ते उंदे च बीं गंदा पा दे ना ते फसल फिर भी नहीं होंदी, ठीक है, ठीक है, जमीन चंगी दे नाल ना उंदे च बीं भी एक नंबर पैना चाहिए, पाओ फिर बीं हुण, आओ गल ते असल ते खाली मादी दा किरदार नहीं हुंदा जी, नर का भी मेरी नज़र नर का बड़ा किरदार होंगे, ठीक है, ठीक है जी, जमीन चंगी हो वे, बी चंगा हो वे, तो सोने का सुहागा हो जाता है, ठीक, उन्होंने दोनों एक चीज गलत हो वे ना तो वह ठीक है, बाकी जोड़ा लाने की गल जी, मैं जेडे अपने कबूतर के जोड़े लाए ना, मैं सारे जोड़े लाए ने ब्लड वाइज, ठीक, कभी मतलब फड़ के नहीं लाया, जारे ने कहा जारे फलाने की धी फलाने के पुत्र ने ला दे तेरा जोड़ा पास, क्योंकि मेरे को कबूतर बने ने ना, मेरे कबूतर कितने भी होंगे फड़ के जोड़ा लाने की जरूरत नहीं। अच्छा, मैं एक गुजारिश करता, तुहाडे कबूतर नहीं है किसी जगह थे, हाँ जी, तुसी तो उस्ताद हो ना, अगर डिग्री तुहाडे कोल, लाहौर चैंपियन होए, बेशमार, हुण कितने जाके जोड़ा लाना पै जांदा, हुण 941 बंदा साडे नाल खड़ा है जी, असीं जोड़ा लाना है जी बिलफर किसी नर मादी का, ते मादी दे जिस्म पर थोड़ा जिहा टिप ते दिओ ना कि यार ए 2-4-5 चीज़ां देख के जोड़ा लाओ, मैं जिहड़ा बाकी खून ते उड़ाया पता लगना, मैं जिहड़ा जोड़ा लाना ना, हाँ जी, ਇਸ ਗੱਲ ਤੇ ਆਓ, ਥੋੜਾ ਜਿਹਾ ਸਾਈਜ਼ ਦੇ ਵਿੱਚ ਨਰ ਮਾਦੀ ਨਾਲੋਂ ਨਾ ਕੋਈ 1-2 ਪੁਆਇੰਟ ਵੱਡਾ ਹੋਵੇ, ਠੀਕ ਹੈ, ਠੀਕ ਹੈ, ਮਾਦੀ ਥੋੜੀ ਮੀਡੀਅਮ ਹੋਵੇ, ਅੱਛਾ ਜੀ, ਅਗਰ ਉਹ ਮੀਡੀਅਮ ਤੇ ਥੋੜੇ ਵੱਡੇ ਸਾਈਜ਼ ਦਾ ਜੋੜਾ ਲੱਗੇਗਾ ਨਾ, ਬੱਚੇ ਜਿਹੜੇ ਨਿਕਲਦੇ ਨੇ ਪੱਠੀਆਂ ਪੱਠੀਆਂ ਮੀਡੀਅਮ ਨਿਕਲਣ, ਸਾਈਜ਼ ਤੇ ਹੋ ਗਿਆ, ਤੁਸੀਂ ਵਾਰੀ ਵਾਰੀ ਸਾਰੀਆਂ ਚੀਜ਼ਾਂ ਦੇ ਉੱਤੇ ਆਣਾ, ਹੁਣ ਜੋੜ ਤੇ ਆਓ, ਜੋੜ ਤੇ, ਠੀਕ ਹੈ, ਅਗਰ ਕਬੂਤਰ ਦਾ ਜਿਸਮ ਪਲੇਨ ਹੈ ਨਾ ਮਲੈਮੀਆ ਤੇ, ਠੀਕ ਹੈ, ਠੀਕ ਹੈ, ਅਗਰ ਜਿਸਮ ਮਲੈਮ ਹੈ ਵੇ ਅਤੇ ਜੋੜ ਬੰਦ ਹੋਏ ਲੇਕਿਨ ਇੰਨਾ ਜਿਹਾ ਗੈਪ ਹੋਵੇ, ਯਾਨੀ ਕਿ ਵਿੱਚ ਨਾ ਸੂਈ ਲੰਘ ਜਾਵੇ, ਸੂਈ ਲੰਘ ਕੇ ਇੱਕ ਤੀਲੀ ਲੰਘ ਜਾਵੇ, ਲੱਗ ਜਾਏ, ਇਹਦਾ ਹੋਏਗਾ ਪਤਾ ਕੀ ਕਿ ਇਸ ਜੋੜ ਦਾ ਕਬੂਤਰ ਗਰਮੀ ਦੇ ਵਿੱਚ, ਮੈਂ ਉਹ ਗੱਲ ਕਰਨੀ, ਮੈਂ ਮਤਲਬ 35-36 ਦੀ ਨਹੀਂ ਗੱਲ ਹੋ ਰਹੀ, ਕਿਉਂਕਿ ਮੈਂ ਹਰ ਵਾਰ ਟੈਂਪਰੇਚਰ ਨਹੀਂ ਦੱਸਾਂਗਾ ਜੀ, ਮੈਂ ਕਰਨ ਡਿਆ ਵਾਂ 42+ ਟੈਂਪਰੇਚਰ ਦੀ ਗੱਲ, ਠੀਕ ਹੈ, ਅਗਰ ਜੋੜ ਦੇ ਵਿੱਚ ਗੈਪ ਨਹੀਂ ਨਾ ਹੋਏਗਾ, ਕਬੂਤਰ ਅਪ ਡਾਊਨ ਨਹੀਂ ਹੋਏਗਾ, ਜਿਹੜਾ ਆ ਕੇ ਕਬੂਤਰ ਹਿੱਟਾਂ ਮਾਰ ਦੇਣ ਨਾ ਜੀ, ਉਹ ਹਿੱਟਾਂ ਨਹੀਂ ਮਾਰਨਗੇ ਗਰਮੀ ਜਦੋਂ ਜ਼ਿਆਦਾ ਪੈਗੀ, ਜਿਹੜਾ ਜੋੜ ਬਿਲਕੁਲ ਵੈਲਡਿੰਗ ਹੋਇਆ ਹੋਏਗਾ ਨਾ, ਲੋਇਰ ਦਾ ਜਿਹੜਾ ਕਿੱਲ ਲੱਗਾ ਹੁੰਦਾ ਜੀ, ਉਹ ਜਦੋਂ ਗਰਮੀ 'ਚ ਕਬੂਤਰ ਛੱਤ 'ਤੇ ਆਏਗਾ ਨਾ ਜੀ, ਉਹ ਇੰਜ ਨਹੀਂ ਬਹਿਗਾ, ਉਹ ਇੰਜ ਜਾਏਗਾ, ਇੱਕ ਦਫ਼ਾ ਇੱਧਰ ਨੂੰ ਜਾਏਗਾ, ਇੱਕ ਦਫ਼ਾ ਇੱਧਰ, ਉਹ ਰੇਂਜ ਬਣਾਏਗਾ, ਫਿਰ ਉਹ ਆ ਕੇ ਆਪਣੇ ਮਤਲਬ ਜਗ੍ਹਾ 'ਤੇ ਬਹਿਗਾ। ਮੈਂ ਜੋੜੇ ਜਿਹੜੇ ਲਾਏ ਨੇ ਜਿੰਨਾ ਜਿਹੜੇ ਪਾਸ ਹੋਏ ਨੇ ਉਹ ਇਸ ਤਰ੍ਹਾਂ ਹੀ ਨੇ। ਇਸ ਟਾਈਮ 1000 ਤੋਂ ਉੱਤੇ ਬੰਦਾ ਸਾਨੂੰ ਦੇਖ ਰਿਹਾ ਜੀ। ਅੱਛਾ ਜੀ, ਤੇ ਇਹ ਤੇ ਹੋ ਗਈ ਮਾਦੀ, ਹਾਂਜੀ, ਜ਼ਮੀਨ ਤੋਂ ਸ਼ੁਰੂ ਹੋ ਗਏ ਅਸੀਂ ਜੋੜ ਤੇ ਆ ਗਏ। ਅੱਛਾ, ਹੱਡੀ ਦੀ ਤੁਸੀਂ ਕੀ ਕਹਿੰਦੇ ਹੋ, ਮਾਦੀ ਨਰ ਦਾ ਜੋੜ ਸੇਮ ਹੋਣਾ ਚਾਹੀਦਾ, ਥੋੜਾ ਜਿਹਾ ਸੂਤਰ ਇੱਕ ਫਰਕ ਵਿੱਚੋਂ ਲੰਘਣਾ ਚਾਹੀਦਾ? ਨਹੀਂ, ਸੂਤਰ ਫਰਕ ਹੋਣਾ ਚਾਹੀਦਾ, ਸੇਮ ਹੋਵੇ ਕੋਈ ਮੁਸ਼ਕਿਲ ਨਹੀਂ ਹੈ ਜੀ। ਠੀਕ ਹੈ, ਦੂਸਰੇ ਨੰਬਰ ਦੇ ਉੱਤੇ ਆ ਜਾਓ ਸਰ, ਅੱਖ। ਹਾਂਜੀ, ਅੱਖ ਦੇ ਉੱਤੇ ਤੁਸੀਂ ਕੀ ਦੇਖਦੇ ਹੋ, ਮਤਲਬ ਇੱਕ
ज़्यादा नहीं मैं कहता जेठ च 7-9 जान जेठ च 2 बजे तकर बहन आए कबूतर की अख जी तुम नरमा की फटते उन्होंने चमक देखते हो जर्रे देखते हो रिंग देखते हो साइज देखते हो पुतली देखते हो पलक देखते दे। ये थोड़ा जा दियो तो फिर कबूतर शुरू करिए सौखा हल मैं तुम्हें कबूतर विखा दिना वा यह सब तो वधिया एक कबूतर जेठ भी उड्डया टांकिया कबूतर 5 बजे तो पार जेठ च 42-43 टेंपरेचर ते बैंदा रहे गुड हो गया ठीक है उंदी तुसी अख वेख लो तुहानू समझ लग गई कबूतर वाह पहली तो एक मेरे दोस्त ने विच उन्होंने मैनू कुछ सौक मैसेज करता है कि उस्ताद नू सलाम कह दियो अच्छा दूजे नंबर दे उत्ते मुबशर साहब दा नंबर जिहड़ा ओह मंगदे पए आ जे अली अवान कोठला तो ते कोई दसना नंबर दोस्तां नू चुक लेना नंबर सारा ठीक है एक होर दोस्त हैगा राणा साकब की तरफ से सलाम ए बहुत भाई ने तैयब अली ने मैसेज किए ने ਤੇ ਲੋ ਸਰ ਜਿਮੀ ਜਾਨ ਵੀ ਹੈ ਸਾਡੇ ਕੋਲ ਉਸਤਾਦ ਇਮਾਮਦੀਨ ਵੀ ਹੈ ਵਿੱਚ ਹੀ ਸਾਰੇ ਦੋਸਤ ਸਾਹਿਬ ਦੇਖ ਰਹੇ ਨੇ ਇਹ ਦੋਸਤਾਂ ਜਿਹੜੇ ਨਾਲ ਨੇ ਬਸ਼ਰ ਭਾਈ ਦੀ ਟੀਮ ਹੈ ਸਾਰੀ ਇਹਨਾਂ ਤੋਂ ਸ਼ੁਰੂ ਕਰਕੇ ਅਤੇ ਇਨਸ਼ਾ ਅੱਲਾਹ ਤਾਲਾ ਤੁਹਾਨੂੰ ਮੈਂ ਕਬੂਤਰਾਂ ਦਾ ਸ਼ੌਕ ਕਰਾਉਣਾ ਅਤੇ ਤੁਰਾਬ ਸਾਹਿਬ ਵੀ ਬੈਠੇ ਨੇ ਔਰ ਭਾਈ ਨੇ ਆਦਲ ਭਾਈ ਵੀ ਨੇ ਬੜੇ ਪਿਆਰ ਕਰਦੇ ਨੇ ਬਾਹਰ ਕੀ ਹਾਲ ਹੈ ਆਦਲ ਭਾਈ ਠੀਕ ਹੋ ਖਰੀਏ ਅਤੇ ਸ਼ੌਕ ਕਰਨ ਆਏ ਨੇ ਸਪੈਸ਼ਲ ਭਾਈਜਨ ਵੀ ਆਏ ਨੇ ਔਰ ਅੱਜ ਮੇਰੇ ਵਾਲਦ ਸਾਹਿਬ ਵੀ ਮੈਂ ਇਹਨਾਂ ਸਪੈਸ਼ਲ ਲੈ ਕੇ ਆਏ ਕਿ ਜ਼ਰਾ ਚਲੀਏ ਔਰ ਥੋੜ੍ਹਾ ਜਿਹਾ ਟਾਈਮ ਗੁਜ਼ਰੇ ਅੱਛਾ ਅਤੇ ਭਾਈ ਇਹ ਕਬੂਤਰ ਸਾਡੀ ਛੱਤ ਦੇ ਕਬੂਤਰ ਬਾਜ਼ ਦਾ ਇਮਾਮ ਕਬੂਤਰ ਅੱਛਾ ਜੀ ਅਸੀਂ ਇਹਨੂੰ ਇਮਾਮ ਕਹਿੰਦੇ ਹਾਂ ਠੀਕ ਹੋ ਤੁਸੀਂ ਫੜੋ ਮੈਂ ਇੱਕ ਮਿੰਟ ਤਾਂ ਇਹਨੂੰ ਨਾ ਇਹਦਾ ਪੂਰਾ ਕੰਮ ਕਰਕੇ ਫਿਰ ਫੜਦਾ ਝਾਰੇ ਨੂੰ ਕਿਉਂ ਤੁਸੀਂ ਮੇਰੇ ਕੋਲ ਲਿਆਵੇ ਇਹਨੂੰ ਇੱਥੇ ਕਰ ਲਓ ਨਾਲ ਕੁਰਸੀ ਵਾਰੀ ਵਾਰੀ ਆਈ ਜਾਣ ਕਬੂਤਰ ਅਤੇ ਅਸੀਂ ਜਿਹੜਾ ਨਾ ਉਹਨੂੰ ਦੇਖੀ ਜਾਈਏ ਅੱਗੇ ਫੜੋ ਤਰ ਠੀਕ ਹੈ ਓਕੇ ਹੈ ਨਾ ਹਾਂਜੀ ਤੁਸੀਂ ਹੁਣ ਇਹਨੂੰ ਇਹ ਇੱਥੇ ਕਰ ਲਓ ਇਹ ਇਸ ਤਰ੍ਹਾਂ ਇੱਥੇ ਇਹਨੂੰ ਇੱਥੋਂ ਹੱਥ ਰੱਖ ਜੀ ਦੋਸਤੋ ਇਨਸ਼ਾਅੱਲਾ ਤਾਲਾ ਤੁਹਾਨੂੰ ਸ਼ੌਕ ਦਾ ਬੜਾ ਮਜ਼ਾ ਆਏਗਾ ਔਰ ਐਸੇ ਕਬੂਤਰ ਦਾ ਤੁਹਾਨੂੰ ਸ਼ੌਕ ਕਰਾ ਰਹੇ ਹਾਂ ਕਿ ਜਿਨ੍ਹਾਂ ਨੂੰ ਉਸਤਾਦਾਂ ਨੇ ਕਿਹਾ ਕਿ ਮੇਰੀ ਛੱਤ ਦਾ ਇਮਾਮ ਕਬੂਤਰ ਹੈ ਕਲੋਜ਼ ਕਰੋ ਜੀ ਉੱਤੋਂ ਤਰ੍ਹਾਂ ਇਹਨੂੰ ਕਰ ਲਓ ਕਰ ਲਓ ਬਸ ਠੀਕ ਲਓ ਜੀ ਅੱਖਾਂ ਦੇ ਰਿੰਗ ਦੇਖ ਲਓ ਤੁਸੀਂ ਥੋੜ੍ਹਾ ਜਿਹਾ ਉਮਰ 'ਚ ਜ਼ਿਆਦਾ ਹੋ ਗਿਆ ਕਬੂਤਰ ਜੈਨ ਭਾਈ ਇਹ ਉੱਡਿਆ ਵੀ ਅਖੀਰ ਹੈ ਇਹਨੇ ਅੱਗੋਂ ਬੱਚੇ ਵੀ ਅਖੀਰ ਡਾਏ ਨੇ ਅਤੇ ਅੱਗੋਂ ਬੱਚਿਆਂ ਦੇ ਬੱਚੇ ਵੀ ਅਖੀਰ ਉੱਡਦੇ ਨੇ ਇਹਦੀ ਹੁਣ ਅੱਖ 'ਚੋਂ ਹਰ ਸ਼ਾਇ ਆਪ ਹੀ ਲੱਭ ਲਓ ਲੱਭਣੀ ਪੈਣੀ ਤੁਸੀਂ ਨਹੀਂ ਦੱਸਣੀ ਯਾਨੀ ਕਿ ਸਾਨੂੰ ਤਾਂ ਨਜ਼ਰ ਆ ਰਹੀ ਟੇਵੇ 'ਤੇ ਅਸੀਂ ਲਾਵਾਂਗੇ ਜੀ ਆਪਣੇ ਜੀ ਦੋਸਤੋ ਮੇਰਾ ਖਿਆਲ ਹੈ ਇਸ ਤੋਂ ਜ਼ਿਆਦਾ ਕਲੋਜ਼ ਤੁਹਾਨੂੰ ਨਜ਼ਰ ਵੀ ਨਹੀਂ ਆਏਗਾ ਔਰ ਇਸ ਤੋਂ ਜ਼ਿਆਦਾ ਕਲੋਜ਼ ਕਿਤੇ ਵੀ ਰਿਜ਼ਲਟ ਜਿਹੜਾ ਨਾ ਨਹੀਂ ਹੋਏਗਾ ਰਿਜ਼ਲਟ ਓਕੇ ਆ ਰਿਹਾ ਬਾਈ ਓਕੇ ਥੋੜ੍ਹਾ ਬਾਈ ਦੂਰ ਕਰਿਓ ਅੱਜ ਕੈਮਰਾਮੈਨ ਹੀ ਵਾਲਾ ਸਾਹਿਬ ਮੇਰੇ ਨਾਲ ਕਰ ਰਹੇ ਨੇ ਬਾਕੀ ਸਾਰੀ ਟੀਮ ਛਾਤੀ ਹੈ ਅਤੇ ਉੱਧਰ ਬਿਜ਼ੀ ਹੈ ਦੂਰ ਕਰੋ ਹੋਰ ਕਰ ਫੁੱਲ ਪਿੱਛੇ ਕਰ ਇੱਥੇ ਜਿੱਥੇ ਕੁ ਹੈ ਹੋਰ ਦੂਰ ਕਰ ਲਓ ਇੱਥੇ ਆਓ ਸਰ अच्छा जी हूँ थोनों मैं पर कुंदा दिखाना सब तो मज़ेदार जी चीज़ है वो है यदा पर और ये बहर के पंज पर बड़े बड़े कबूतर सारे दोस्तों ने देखे होंगे ये पर उपर जी इन की गुलाई है और जिसम की जी लचक है और जी पर इन की लेंथ है देख रहे हो तुम और आपस के उत्ते इन्हों पर चढ़ा है तुम बहर के पंज पर देखो इस तरह जिस तरह थले कोई धागा लैके तो इन्हों थले गंढ मारी हुई सारे ठीक है ना यानी कि इतने जुड़े हुए हैं ਇਹ ਤੁਹਾਨੂੰ ਇੱਥੇ ਕਿਸੇ ਵੀ ਦੀਵੀ ਤੀਲੀ ਨਜ਼ਰ ਨਹੀਂ ਆ ਰਹੀ ਇਹ ਕਪੈਸਿਟੀ ਦੇ ਮੁਕੰਮਲ ਕਬੂਤਰ ਨੇ ਮੀਂਹ ਹੋਵੇ ਨੇਰੀ ਹੋਵੇ ਹਵਾ ਬੰਦ ਹੋਵੇ ਇਹਨਾਂ ਕਬੂਤਰਾਂ ਦਾ ਕੰਮ ਹੈ ਉੱਠ ਕੇ ਵੜ ਜਾਣਾ ਬੰਦ ਹੋ ਜਾਣਾ ਔਰ ਉੱਠਣਾ ਤਾਂ ਉੱਡ ਕੇ ਪੈਣਾ ਆ ਦੇਖ ਲਓ ਕੋਈ ਤੀਲੀ ਤੁਹਾਨੂੰ ਥੱਲੇ ਨਜ਼ਰ ਨਹੀਂ ਆ ਰਹੀ ਇਹਦੇ ਪਰਾਂ ਦੀ ਸ਼ੇਪ ਐਸੀ ਇਹ ਇਹਨੇ ਪੂਰਾ ਪੈਕ ਕੀਤਾ ਹੋਇਆ ਇਹਨੂੰ ਸਾਰਾ ਇਹ ਪੂਰਾ ਮੈਂ ਕੁੰਦਾ ਖੋਲਿਆ ਹੈ ਤੁਸੀਂ ਦੇਖ ਰਹੇ ਹੋ ਪੂਰੀ ਬਗਲ ਵੀ ਖੋਲੀ ਕੁੰਦਾ ਵੀ ਖੋਲਿਆ ਦੇਖ ਲਓ ਲੇਕਿਨ ਉਹ ਬਾਹਰ ਦੇ 5-7-6 ਪਰ ਜਿਹੜੇ ਨੇ ਆਪਸ 'ਚ ਬੰਨੇ ਹੋਏ ਔਰ ਇਹ ਸ਼ੇਪ ਦੇਖੋ ਤੁਸੀਂ ਰੈਗੂਲਰ ਉੱਡਣ ਵਾਲੇ ਕਬੂਤਰ ਦੇ ਹਰ ਕੁੰਦੇ ਸ਼ੇਪ ਨੇ ਇਹ ਦੁਮ ਹੈ ਜੀ ਸਰ ਅਸ
ਅਸਲ ਚ ਨਾ ਪਿੱਛੋਂ ਰੋਸ਼ਨੀ ਜਿਹੜੀ ਹੈ ਨਾ ਉਹ ਸਾਨੂੰ ਚਾਹੀਦੀ ਆ ਤੇ ਨਾਲ ਕੁਰਸੀ ਰੱਖੋ ਨਾ ਉਹ ਪਿੱਛੋਂ ਫਿਰ ਡੱਲ ਹੋ ਗਿਆ ਰੋਸ਼ਨੀ ਪਿੱਛੋਂ ਇਹਦੇ ਉੱਤੇ ਪਏਗੀ ਤੇ ਫਿਰ ਹੀ ਮਜ਼ਾ ਆਏਗਾ ਹਾਂਜੀ ਪਿੱਛੋਂ ਰੋਸ਼ਨੀ ਜਿਹੜੀ ਹੈ ਨਾ ਉਹ ਪਏਗੀ ਤੇ ਅੱਖ ਦੇ ਉਹ ਚਮਕ ਚਮਕ ਆਉਣੀ ਹੈ ਲਓ ਜੀ ਮਾਸ਼ਾਅੱਲਾ ਅੱਛਾ ਮੁਬਸ਼ਰ ਭਾਈ ਆ ਤੁਸੀਂ ਪਾਉਂਦੇ ਹੋ ਠੱਲਾਂ ਕਬੂਤਰਾਂ ਨੂੰ ਜੀ ਦੋਸਤੋ ਇਹ ਇੱਕ ਖਾਸ ਪਾਰਟੀ ਦੇ ਦੋਸਤ ਨੇ ਜਿਹੜੇ ਮੀਆਂ ਨਜ਼ੀਰ ਪਾਰਟੀ ਦੇ ਨੇ ਉਹੀ ਸਿਰਫ ਇਹ ਪਾਉਂਦੇ ਨੇ ਔਰ ਇਹਨਾਂ ਦਾ ਹਿਸਾਬ ਬਣਾਉਂਦੇ ਨੇ ਇਹ ਆਮ ਬੰਦੇ ਦੀ ਸਮਝ ਤੋਂ ਬਾਹਰ ਹੈ ਗੱਲਾਂ ਇਹਨਾਂ ਨੇ ਕਿਹੜਾ ਮੋਤੀ ਪਾਇਆ ਕਿਹੜਾ ਕਿਹਦਾ ਇਹ ਇੱਕ ਐਸਾ ਚੱਕਰ ਹੈ ਕਿ ਇਹਨੂੰ ਸਮਝਣ ਵਾਸਤੇ ਇਹਨਾਂ ਨਾਲ 5-6 ਸਾਲ ਗੁਜ਼ਾਰਨੇ ਪੈਂਦੇ ਨੇ ਦਿਖਾਓ ਜੀ ਮਾਦੀ ਇਹਦੀ ਮਾਦੀ ਆਂਡਿਆਂ ਤੋਂ ਭਰਾਈ ਹੈ ਜੀ ਔਰ ਕਮਾਲ ਦੀ ਕਬੂਤਰੀ ਹੈ ਬਸ ਹਾਂਜੀ ਕਲੋਜ਼ਰ ਆ ਪਿੱਛੋਂ ਮੇਰੇ ਜਿਹੜੇ ਦੋਸਤ ਨਾ ਉਹ ਪਿੱਛੇ ਹੋ ਜਾਓ ਜ਼ਰਾ ਇਹਦੀ ਚਮਕ ਦਮਕ ਜਿਹੜੀ ਹੈ ਨਾ ਉਹ ਆਣ ਦਿਓ ਜੀ ਦੋਸਤੋ ਮੇਰਾ ਖਿਆਲ ਹੈ ਰਿਜ਼ਲਟ ਤੁਹਾਨੂੰ 100% ਆ ਰਿਹਾ ਅਗਰ ਕੋਈ ਕਮੀ ਪੇਸ਼ੀ ਆ ਰਹੀ ਹੋਵੇ ਤਾਂ ਉਹ ਮਿਹਰਬਾਨੀ ਕਰਨਾ ਦੱਸ ਦੇਣਾ ਮਾਦੀ ਆਂਡਿਆਂ ਦੇ ਉੱਤੇ ਹੈ ਔਰ ਬਿਲਕੁਲ ਆਖਰੀ ਦਿਨਾਂ 'ਤੇ ਆਂਡੇ ਵੀ ਮਾਸ਼ਾਅੱਲਾ ਦੁੰਮ ਦੇਖੋ ਦੂਰ ਕਰੋ ਯਾਰ ਜੀ ਠੀਕ ਇਹ ਦੁੰਮ ਦੇਖੋ ਇਹਦੀ ਤੁਸੀਂ ਔਰ ਯਕੀਨ ਕਰੋ ਇੱਕ ਇੱਕ ਸਿਗਰਟ ਦੀ ਡੱਬੀ ਜਿੰਨਾ ਵਜ਼ਨ ਆ ਔਰ ਇਹਨੂੰ ਕੁੰਦਾ ਉਹ ਲੱਗਾ ਹੋਇਆ ਕਿ ਜਵਾਬ ਨਹੀਂ ਹੈ ਇਹਦੇ ਕੁੰਦੇ ਦਾ ਇਹ ਤਾਂ 20 ਦੇ 20 ਪਾਰ ਇਹਨੂੰ ਚੰਗੇ ਲੱਗੇ ਬਾਹਰ ਦੇ ਪਾਰ ਅੰਦਰ ਦੇ ਬਗਲ ਦੇ ਇਹ ਸ਼ੇਪ ਦੇਖੋ ਆ ਤੁਸੀਂ ਇਹ ਜਿਹੜੇ ਕੱਟਸ ਦੇਖ ਰਹੇ ਹੋ ਇਹ ਔਰ ਇਹ ਜਿਹੜੇ ਕੱਟਸ ਦੇਖ ਰਹੇ ਹੋ ਇਹ ਜਿਹੜੀ ਟਰਨਿੰਗ ਦੇਖ ਰਹੇ ਹੋ ਤੁਸੀਂ ਬਰੀਡਰ ਕਬੂਤਰਾਂ ਦੀ ਕਟਿੰਗ ਹੈ ਮਾਸ਼ਾਅੱਲਾ ਇਹਨੇ ਆਂਡੇ ਦੇਣੇ ਨੇ ਤੇ ਹੁਣ ਇਹਨੂੰ ਬਹੁਤੀ ਦੇਰ ਫੜ ਵੀ ਨਹੀਂ ਸਕਦੇ ਭਾਈ ਇਹਨੂੰ ਭੇਜ ਦਿਓ ਉਸਤਾਦ ਬਾਬਾ ਸਿਕੰਦਰ ਸਾਹਿਬ ਦੀ ਕਮੀ ਮਹਿਸੂਸ ਹੋ ਰਹੀ ਹੈ ਸਾਨੂੰ ਬਾਬਾ ਜੀ ਇੱਥੇ ਬੈਠੇ ਹੁੰਦੇ ਤੇ ਹੋਰ 4 ਗੱਲਾਂ ਸਾਨੂੰ ਮਤਲਬ ਦੀਆਂ ਲੱਭ ਜਾਣੀਆਂ ਸੀ ਬਿਲਕੁਲ ਸਹੀ ਇਸ ਗਰੁੱਪ ਦੇ ਰੂਹੇ ਰਿਵਾਜ ਹੁੰਦੇ ਜੀ ਹਾਂਜੀ ਮਾਸ਼ਾਅੱਲਾ ਮਿਹਨਤ ਕੀਤੀਆਂ ਜੀ ਮੁਬਸ਼ਰ ਭਾਈ ਆ ਕਬੂਤਰ ਦੇ ਬਾਰੇ ਕੁਝ ਦੱਸੋ ਜ਼ੈਨ ਭਾਈ ਇਹ ਆਪਣਾ ਮੇਨ ਕਬੂਤਰ ਹੈ ਲਾਲ ਤੂਫਾਨ ਕਬੂਤਰ ਹੈ ਲਾਲ ਤੂਫਾਨ ਤੁਸੀਂ ਇਹਦੇ ਅੱਗੇ ਵੀ ਇੱਕ ਦਫਾ ਸ਼ੌਕ ਕਰਾ ਚੁੱਕੇ ਜੀ ਜੀ ਤੇ ਮਾਸ਼ਾਅੱਲਾ ਇਹ ਵੀ ਕਬੂਤਰਬਾਜ਼ੀ ਜਿਹੜੀ ਨਾ ਉਹ ਵੀ ਇਹਨੂੰ ਪੁੱਛ ਕੇ ਟੁਰਦੀ ਮੈਂ ਕਿੱਧਰ ਨੂੰ ਜਾਣਾ ਕੀ ਬਾਤ ਜੀ ਦੋਸਤੋ ਤੁਸੀਂ ਦੇਖ ਰਹੇ ਹੋ ਅੱਖਾਂ ਦੇ ਉੱਤੇ ਜਿਹੜੇ ਵਾਲ ਡਿੱਗੇ ਨੇ ਉਹ ਵੀ ਤੁਹਾਨੂੰ ਪਲਕਾਂ ਦੇ ਉੱਤੇ ਡਿੱਗੇ ਨਜ਼ਰ ਆ ਰਹੇ ਗਿਣ ਲਓ ਭਾਵੇਂ 3-4 ਵਾਲ ਜਿਹੜੇ ਨੇ ਤੁਹਾਨੂੰ ਨਜ਼ਰ ਆ ਰਹੇ ਨੇ ਕਬੂਤਰ ਦੀ ਅੱਖ ਕਬੂਤਰ ਦਾ ਪੁਤਲੀ ਕਬੂਤਰ ਦੇ ਰਿੰਗ ਔਰ ਬੜੇ ਸਿਆਣੇ ਕਬੂਤਰ ਨੇ ਕਾਲੇ ਨੂਰ ਦੇ ਥੱਲੇ ਜਿਹੜੀ ਤੁਸੀਂ ਬੇਬਣੀ ਦੇਖ ਰਹੇ ਹੋ ਕਾਲੀ ਇਹ ਕਬੂਤਰ ਮੁਹਤਾਜ ਹੀ ਨਹੀਂ ਹੁੰਦੇ ਔਰ ਇਹ ਕਬੂਤਰ ਆਮ ਕਬੂਤਰਾਂ ਨਾਲੋਂ ਜ਼ਿਆਦਾ ਅਕਲਮੰਦੀ ਜਿਹੜੀ ਹੈ ਨਾ ਉਹ ਸ਼ੋਅ ਕਰਦੇ ਨੇ ਅਤੇ ਦੇਖੋ ਤੁਹਾਨੂੰ ਕਬੂਤਰ ਦਾ ਸ਼ੌਕ ਕਰਾਇਆ ਇਸ ਤਰ੍ਹਾਂ ਸ਼ਾਇਦ ਤੁਸੀਂ ਆਪਣੇ ਹੱਥ 'ਚ ਵੀ ਫੜ ਕੇ ਕਬੂਤਰ ਹੀ ਇੰਨਾ ਬਰੀਕੀ ਦੇ ਨਾਲ ਨਹੀਂ ਦੇਖ ਸਕਦੇ ਜਿੰਨਾ ਤੁਹਾਨੂੰ ਮੈਂ ਸ਼ੌਕ ਕਰਾਤਾ ਔਰ ਦੂਰ ਕਰੋ ਜੀ ਜ਼ਰਾ ਲਓ ਜੀ ਤੇ ਥੋੜ੍ਹਾ ਜਿਹਾ ਕੋਈ ਗੋਸ਼ਤ ਨਹੀਂ ਕਬੂਤਰ ਦੇ ਜਿਸਮ ਲਓ ਜੀ ਲਾਲ ਤੂਫਾਨ ਇਹਦਾ ਨਾਮ ਪਾਇਆ ਮਾਲਕਾਂ ਨੇ ਔਰ ਬਗਲਾਂ ਦਾ ਤੁਸੀਂ ਇਹਦੀ ਪਰਾ ਦੀ ਕਟਿੰਗ ਸ਼ੇਪ ਦੇਖ ਲਓ ਤੁਸੀਂ ਪਹਿਲਾ ਪਰ ਦੇਖ ਲਓ ਬਗਰ ਤੋਂ ਕਿਤੇ ਹਾਈਟ 'ਤੇ ਔਰ ਸਭ ਤੋਂ ਜ਼ਬਰਦਸਤ ਗੱਲ ਔਰ ਟਿਪ ਜਿਹੜੀ ਹੈ ਅੱਜ ਦੀ ਉਹ ਇਹ
कि बगल का पर पहले पर उत्ते चढ़ा देख लो तुम कि यानी कि मैं पूरा कुंदा खोल दिता ठीक है बाहर के पर भी खुल गए नंगे हो गए लेकिन आ लॉक नहीं टुटा जिथे तुम लॉक लाओगे ना अल्लाह की मेहरबानी ना परफॉर्मेंस जी है ना बेमिसाल करेगा यह लॉक लगा हुआ सारी हवा कैद करके अंदर सुटन की तो यदा रिजल्ट मुबशर भाई तुम दसनगे की मुबशर भाई इस कबूतर के बारे कहें जैन भाई इस कबूतर से तुम मैं दसिया है कि कबूतरबाजी जिन्होंने पुछ के टुरदी है ये कबूतर ने जिथे कोई कबूतर नहीं निकलता ना जिथे कोई कबूतर निकलता कि मालक कहे कि खत्म हो गई कबूतरबाजी हाँ जी उस तो बाद इन्हों की शुरू होंगी एंडी करते एंड एंड कबूतरबाजी ये टेंपरेचर के कबूतर ने टेंपरेचर के आम मौसम च हर नसल का कबूतर उड़ जाता हर कबूतर उड़ जाता अच्छा उस्ताद जी वो तो ठीक है ये की नसल वाइज की कबूतर ने ये केड़ा मिक्सचर है मिक्सचर है जो साढ़े असं जानलेवा कबूतर बनाए ने तुम्हें वाला माम कबूतर बहाया हाँ जी वो कबूतर नहीं जानलेवा तो ठीक है लेकिन पांच चार जो पिछे कबूतर ने वो कि कबूतर ने जोड़े जिन्होंने किसी वक्त जहाँ मियाँ साहब कहते होंगे तीसरी दुनिया कबूतर अच्छा तीसरी दुनिया हाँ जी देखिए मैं तस्वीर भी लाई सी मादी 2006 दे विच मैं तीसरी दुनिया कबूतर की तस्वीर लाई सी मैं यार सुभान अल्लाह जी दोस्तों मेरी फेवरेट कबूतरी है बशर भाई दे छाते ते देखो कबूतरी कैसी है बड़ी नयाब कबूतरी है क्लिक करो जरा दे सेंटर ते जेड़ा पहला जोड़ा देखा ना तुसी जी उस जोड़े दी टी है सुभान अल्लाह जी क्या ही बात क्लोज करो जरा हो बस क्लिक करो सेंटर जी दोस्तों मजा आ रहा जी अख देखण दा देखो कैसियां बिजलियां ने अख दे विच रिंग कैसे ने सफेदी कैसी है दूर करो भी जरा और मोरा कैसा है इन्हां दा सिर दा स्टाइल देखो कैसा ये बस ठीक है ना और कुंदा लगा हुआ कि मैं कमाल का कुंदा लगा हुआ गुड लगे हुए सारे पर देख लो ए लॉक देख लो कैसा लगे नवी देख लो सारा अभी कुंदा खोलता और देखो कि लॉक देख लो उत्थे दा उत्थे ही है यह देखो ये अच्छे कबूतर की ये निशानी है और बगल का तुसी स्ट्रक्चर देखो शेप देखो कोई पर थलो तो लैके उत्ते तक नहीं खुल रहे कबूतर बड़ी बड़ी जगह से वेखे ने समझ रखते वेखे भी उस इमाम का पुत्र जी अच्छा जी जी दोस्तों कबूतर देखो थानू मजा आएगा हाँ ठीक है जबरदस्त जी बस ठीक है जी माशाल्लाह जी आजम शबीर भाई शुक्रिया तुहाडी मोहब्बत है सरकार चौधरी मुस्तफा साहब राणा रियाज साहब और मनान भाई जितने भी मेरे प्यारे मेहरबान दोस्त देख रहे ने को अपना कमेंट भी कर दियो विच कि सही सही चल रहा है कि नहीं सही चल रहा कोई कमी पेशी नज़र आ रही है तो दसो ताकि दूर करिए जी सर माशाल्लाह लो जी फोन आ गया तुहानू जिहड़ा नंबर दिता तुसी लो सर देखो माशाल्लाह इन्हां नूं पार्क हुंदे लगे इस तो बाद मैं मुबशर भाई नूं टैडी कबूतरा की फरमाइश की है कि मैनू टैडी सलारे कबूतर जिहड़े ने उन्हां दा शौक कराओ
ਤੇ ਇਨਸ਼ਾਅੱਲਾ ਤਾਲਾ ਮਜ਼ਾ ਆਏਗਾ ਤੁਹਾਨੂੰ ਨਰਮਾ ਦੀ ਜਦੋਂ ਆਏਗੀ ਇਨਸ਼ਾਅੱਲਾ ਤੁਹਾਨੂੰ ਮਜ਼ਾ ਆਏਗਾ ਮਾਸ਼ਾਅੱਲਾ ਨਹੀਂ ਬਸ ਠੀਕ कलर देखो जी बहुत दुमा देखो सिर देखो कांटे देखो माशाल्लाह जय ज्ञान भैया जी मां जी मैं शौक क्या बात है जी दोस्तों मादी का तुसी शौक करो कबूतर तो है ही है सी मादी भी अपनी मिसाल आप